अगर तुसी भी एक डॉग लवर हो और साढ़े चैनल पर आए हो नवे नवे तो दोस्तों सब तो पहले चैनल में कर लो सबसक्राइब तो नाल ही दबाओ घंटी के आइकन ताकि हर तरह की डॉग्स की वीडियो ताड़े तक आसानी नाल पहुँच सके। जी अस्सलाम वालेकुम फ्रेंड्स, वेलकम टू आवर यूट्यूब चैनल पंजाबी शौक। तो ठंड के नज़ारे लै रहे हैं माशाल्लाह जी, ठीक है, तो ठंडी ठंडी वीडियो बना रहे हैं, तो तुम जरा ठंड तो बच के वीडियो वेखियो ताकि अल्लाह तुहानू तंदुरुस्ती देवे, तुसीं साडी मजीद वीडियो वेखो। तो अमर भाई को अज हाज़र होए हैं जनाब, दो भाई ने अमर शाहजहां, दोवें भाई मिल के शौक कर रहे हैं, तो जर्मन शेफर्ड से डाबर मैन का तुहानू शौक करवावांगे और इस वीडियो तुहानू अगे असीं पप चेक करवाने इहदे अपना जर्मन शेफर्ड दे, ठीक है, एक है ग्रे कलर दे विच आ, ठीक है, तो मेल और ब्लैक ब्राउन कलर दे विच कह लो जां ब्लैक टैन कह लो, उहदे विच फीमेल हैगी है। तो भाई को जानदे शौक दे मुतलक, तो कुछ डाबर मैन नसल कदों दी इन्हां दे कोल आ और जर्मन शेफर्ड दी ब्रीड दे मुतलक जिहड़े कि जनाब असीं हाज़र होए हाँ, इन्हां कोई एक पेयर हैगा दोस्तों नाल शेयर करन वास्ते भी कि चलो जे फॉर सेल जे किसी दोस्त ने लैने होण ते उह वी साडे नाल राबता कर ले। जिहड़ा दोस्त पंजाबी शौक दा नवां पहले सब तो पहले सबसक्राइब करो, नाल ही बैल आइकन प्रेस करो ताकि जी हर साड़ी नवी आने वाली वीडियो आ वो तुहाडे तक पहुँचे, तो असीं इस तरह अच्छी अच्छी वीडियो साडे वास्ते लैके आईए। अमर भाई नाल मिलवाने हैं, बाकी डिटेल इन्हां को जानते हैं फिर। अस्सलाम वालेकुम जी। वालेकुम सलाम। अच्छा जी, वीडियो तुहानू वेख के तो पता चल गया होना कि सवालों जवाब होंदे ने, ठीक है जी। तो सब तो पहले दसो कि किन्ना क टाइम हो गया अमर भाई पंजाबी शौक नू फॉलो करदे आ? तकरीबन जदों दा तुसीं चैनल बनाया सी उदों दी तुहाडे सबसक्राइबर उदों दी वीडियो वेखदे हो? उदों दी देख रहे डिटेल टू डिटेल। ते डॉग्स दा शौक करदे आ किन्ना टाइम हो गया? डॉग्स तकरीबन जदों दी माहौल सांभी उदों दा कर रहे हां। केड़ी केड़ी नसल रख चुके हो? रशियन बकरवाल हो गई है, फिर डाबरमैन, जर्मन शेफर्ड, पुडल, अमूमन तकरीबन सारे तक पहुँचने की कोशिश है। अच्छा, तो मज़ा किस चीज़ का ज़्यादा आया जी? मज़ा मैं लास्ट जी ब्रेक है जर्मन से आके लगी है। जर्मन शेफर्ड जी, जर्मन शेफर्ड से आके लगी। तो जी अमर भाई, आप दोस्तों वीडियो के अगर फीमेल चेक करवानी है जिन्हें बच्चे देते हैं, यह फीमेल तुम बाहरों परचेज की या कितों तक आई कि बच्चा लिया? बच्चा लिया सी, मैं परचेज नहीं की, मेरे कजन ने फीमेल लिया सी। अच्छा, चेयरिंग का काम वगैरह करता पर मैं बलोस तो नहीं ली सी, तो फिर अगर मैं ये हूँ सैकेंड ब्रीड करवाई है, एक है वो दे चुकी है हूँ सैकेंड है। अच्छा, तो पहले लीटर के कितने बच्चे दिते? पहले लीटर चे पांच बच्चे अरसलान भी दिते। पांच बच्चे जी? पांच। कितने मेल और कितनी फीमेल? दो मेल, तीन फीमेल रखे ने कि सेल कर देते सी? वो जड़े एन जी असी फंड वंड दिता सेल तक किया नहीं। अच्छा अच्छा अच्छा, हम फर्स्ट टाइम जो है तुम जी ब्रीड अपना सेल करने? हाँ जी बिल्कुल। तो अपना एसलेटर जर्मन शेफर्ड तुहाडी जी फीमेल आप चेक करवानी, किन्ने बच्चे दिते हैं? एस च तीन दिते सी, दो फीमेल एक मेल, एक फीमेल एक्सपायर हो गई थी, ते पेयर मौजूद है। मौजूद हैगा जी, ठीक हो गया। तो कितनी एज हो सकी है इस टाइम तुहाडी फीमेल दी जिहड़ी जर्मन शेफर्ड आ? तकरीबन साढ़े तीन चार साल दी होगी। साढ़े तीन चार साल? हाँ जी। की नाम की रखा जाता? नाम सूजी है। सूजी, माशाल्लाह अच्छी फीमेल हैगी है। ਤੁਸੀਂ ਬੱਚਾ ਪਾਲ ਕੇ ਜਵਾਨ ਕੀਤੀ ਗਾਂ, ਤੁਸੀਂ ਇਹਦਾ ਆਪਣਾ ਲੀਟਰ ਲਿਆਏ, ਹੁਣ ਸੈਕਿੰਡ ਲੀਟਰ ਇਹਦਾ ਤੁਹਾਡੇ ਕੋਲ ਆਇਆ ਜੀ? ਬਿਲਕੁਲ। ਅਤੇ ਕੈਸਾ ਕੋਈ ਐਕਸਪੀਰੀਅੰਸ ਰਿਹਾ ਜਰਮਨ ਸ਼ੈਫਰਡ ਦਾ? ਸਾਰੀ ਗੱਲ ਆ, ਗਰਮੀ ਵੀ ਆ, ਰੱਖਣੇ ਵੀ ਮੁਸ਼ਕਲ ਆ, ਅਤੇ ਕੀ ਕੋਈ ਮੈਨੇਜ ਕਰਨ ਦਾ ਤਰੀਕਾ ਸ਼ਿਕਾ ਰੱਖਿਆ ਜੇ? ਮੈਨੇਜ ਕਰਨ ਦਾ ਤਰੀਕਾ ਇਹੀ ਹੈ ਕਿ ਜੇਬ 'ਚ ਪੈਸੇ ਹੋਣ ਅਤੇ ਤਰੀਕੇ ਨਾਲ ਮੈਨੇਜ ਹੋ ਜਾਂਦੇ। ਇਹਦੀ ਕੀ ਵਜ੍ਹਾ ਵਾ? ਇਹਦੀ ਵਜ੍ਹਾ ਹੈ ਜੀ, ਦੇਖੋ ਜੀ ਡਾਕਟਰ ਕੋਲ ਜਾਣਾ ਅਤੇ ਉਹਨੂੰ ਪਤਾ ਜਰਮਨ ਸ਼ੈਫਰਡ ਇਹਨੇ ਰੱਖਿਆ ਅਤੇ ਇਹਦੇ ਪੈਸੇ ਵੀ ਚੰਗੇ ਜਰਮਨ ਵਾਲੇ ਹੀ ਲੱਗਣੇ। ਜਰਮਨ ਵਾਲੇ ਹੀ ਲੱਗਣੇ, ਅਤੇ ਜੇ ਕਿਸੇ ਬੰਦੇ ਕੋਲ ਜਰਮਨ ਵਾਲੇ ਨਾ ਹੋਣ ਫਿਰ ਉਹ ਕਰੇ? ਫਿਰ ਉਹ ਇਹੀ ਹੈ, ਦੇਸੀ ਜੀ ਗਾੜ ਦੋ ਦੰਡ ਪਾ ਕੇ ਸਾਰ ਦੇਵੇ। ਸਹੀ ਹੈ। ਨਹੀਂ, ਕਿਸ ਤਰ੍ਹਾਂ ਮਤਲਬ ਤੁਸੀਂ ਇਹਦੀ ਪਰਵਰਿਸ਼ ਕੀਤੀ ਬੱਚੇ ਤੋਂ ਪਾਲਿਆ ਨੂੰ? ਪਹਿਲੇ ਤਾਂ ਬੱਕਰੀ ਇੱਕ ਰੱਖੀ ਸੀ, ਉਹਦੇ ਦੁੱਧ ਹੋਈ ਸਿੱਧੀ ਹੈ। ਅੱਛਾ, ਹੋਈ ਸਾਂਭੀ ਇਹਨੂੰ, ਫਿਰ ਵੈਕਸੀਨ ਦੱਸਿਆ ਕਿਸੇ ਨੇ ਕਿ ਲਗਵਾਓ, ਵੈਕਸੀਨ ਵੀ ਵੈਕਸੀਨੇਸ਼ਨ ਕਰਵਾਈ ਹੈ ਇੱਧਰੋਂ ਐਗਰੀਕਲਚਰ 'ਚੋਂ। ਉਸ ਤੋਂ ਬਾਅਦ ਫਿਰ ਇਸ ਤਰ੍ਹਾਂ ਹੀ ਅਮੂਮਨ ਤਾਂ ਬਿਮਾਰ ਹੋਈ ਨਹੀਂ। ਚਲੋ, ਬੁਖਾਰ ਹੀ ਆ, ਉਹ ਆਕਸੀਡਲ ਵਗੈਰਾ ਲਾ ਕੇ ਇਹਦਾ ਠੀਕ ਕਰ ਲਈਦਾ। ਚਲੋ ਮਾਸ਼ਾਅੱਲਾ ਜ਼ਬਰਦਸਤ। ਅਤੇ ਗਰਮੀ ਗੁਰਮੀ 'ਚ ਕੀ ਖਾਸ ਖਿਆਲ? ਗਰਮੀ 'ਚ ਇਹਨੂੰ ਪੱਖਾ ਲਾ ਦਈਦਾ ਜੀ ਕਮਰੇ 'ਚ, ਗਿੱਲੀ ਬੋਰੀ ਥੱਲੇ ਕਰਕੇ ਠੰਡੀ, ਉੱਪਰ ਪੱਖਾ ਲਾ ਦਿੰਦੇ, ਸਕੂਨ ਨਾਲ ਬੈਠੀ ਰਹਿੰਦੀ, ਸੁਬਹਾ ਦਹੀਂ ਪਾ ਦਿੰਦੇ, ਛਿਲਕਾ ਪਾ ਕੇ, ਬਸ ਇਸ ਤੋਂ ਇਲਾਵਾ ਕੁਛ ਤਾਂ ਬਾਕੀ ਖੁਸ਼ ਰਹਿੰਦੀ ਹੈ ਫਿਰ? ਹਾਂਜੀ, ਫਿਰ ਤੁਹਾਡੇ ਮਾਹੌਲ 'ਚ ਹੁਣ ਪਲ ਗਈ ਹੈ, ਰਾਜ਼ੀ ਹੈ ਹੁਣ? ਹਾਂਜੀ ਬਿਲਕੁਲ ਜੀ। ਚਲੋ ਮਾਸ਼ਾਅੱਲਾ ਜ਼ਬਰਦਸਤ ਹੋ ਗਿਆ। ਅਤੇ ਅਮਰ ਭਾਈ, ਡਾਬਰ ਮੈਨ ਦਾ ਸ਼ੌਕ ਕਿੱਥੋਂ ਚੜਿਆ ਜਿਹੜਾ ਵੀਡੀਓ 'ਚ ਆਪਾਂ ਦੋਸਤਾਂ ਨੂੰ ਚੈੱਕ ਕਰਾਉਂਦੇ ਹਾਂ, ਅਤੇ ਇਹ ਕਿੱਥੋਂ ਤੁਹਾਨੂੰ ਸ਼ੌਕ ਆ ਗਿਆ ਇਹਦਾ? ਡਾਬਰ ਮੈਨ ਵੀ ਇਸ ਤਰ੍ਹਾਂ ਹੀ ਮੇਰੇ ਕਜ਼ਨ ਨੇ ਰੱਖਿਆ ਸੀ ਜੀ, ਉਹ ਤੋਂ ਦੇਖ ਕੇ ਫਿਰ ਇਹਦਾ ਵੀ ਸ਼ੌਕ ਪਿਆ, ਕੁੱਤਿਆਂ ਦਾ ਤਾਂ ਮੂਮਨ ਸ਼ੌਕ ਹੈ। ਹਾਂਜੀ, ਅਤੇ ਫਿਰ ਉਹਨੇ ਮੈਨੂੰ ਗਿਫਟ ਕੀਤਾ, ਅਤੇ ਮੇਰੇ ਕੋਲ ਹੁਣ ਫਿਰ ਰਿਹਾ ਡਾਬਰ ਮੈਨ ਮੇਲ। ਅੱਛਾ, ਕਜ਼ਨ ਨੇ ਬੱਚਾ ਭੇਜਿਆ ਸੀ ਕਿ ਵੱਡਾ ਹੀ ਆ? ਨਹੀਂ, ਉਹ ਇਸ ਤਰ੍ਹਾਂ ਹੀ ਆਇਆ, ਵੱਡਾ ਹੀ। ਕਿੰਨੀ ਉਮਰ ਹੋ ਗਈ? ਡੇਢ ਸਾਲ ਦਾ ਹੋ ਗਿਆ। ਡੇਢ ਸਾਲ ਦਾ ਹੋ ਗਿਆ? ਅਤੇ ਕੋਈ ਬੱਚੇ ਬੁੱਚੇ ਲੈ ਲੈਂਦੇ ਜੇ ਕਿ ਨਹੀਂ? ਨਹੀਂ, ਹਾਲੇ ਤੱਕ ਤਾਂ ਕੋਈ ਬਰੀਡ ਨਹੀਂ ਕਰਵਾਈ ਉਹਨੇ। ਅਤੇ ਰਖਵਾਲੀ ਦੇ ਲਿਹਾਜ਼ ਦੇ ਨਾਲ ਕੈਸੇ ਨੇ ਵੈਸੇ? ਰਖਵਾਲੀ ਦੇ ਲਿਹਾਜ਼ ਨਾਲ ਮੈਂ ਕਹਿੰਦਾ ਬਹੁਤ ਜ਼ਬਰਦਸਤ ਡੋਗ ਹੈ, ਜਿੱਧਰ ਲਾ ਦਿਉ ਉੱਧਰ ਲੱਗ ਜਾਂਦਾ। ਐਗਰੈਸਿਵ ਨੇ? ਅਗਰੈਸਿਵ ਵੀ ਨੇ ਅਤੇ ਫਰੈਂਡਲੀ ਵੀ ਨੇ। ਅਤੇ ਰੱਖਣ ਦੇ ਲਿਹਾਜ਼ ਨਾਲ ਕੈਸੇ ਆ ਡਾਬਰ ਮੈਨ ਜਿਹੜਾ? ਰੱਖਣ ਦੇ ਲਿਹਾਜ਼ ਨਾਲ ਮੈਂ ਤਾਂ ਜਿਹੜਾ ਤਕਰੀਬਨ ਐਕਸਪੀਰੀਅੰਸ ਇਹਦਾ ਕੀਤਾ, ਬਹੁਤ ਮਜ਼ੇਦਾਰ ਨਸਲ ਹੈ।
ਨਹੀਂ ਗਰਮੀ ਸਰਦੀ ਦੇ ਲਿਹਾਜ਼ ਨਾਲ ਖੁਰਾਕ ਦੇ ਲਿਹਾਜ਼ ਨਾਲ ਕੀ ਖਾਂਦਾ ਪੀਂਦਾ? ਖੁਰਾਕ ਦੇ ਲਿਹਾਜ਼ ਨਾਲ ਇਹਨੂੰ ਜੋ ਪਾਓ ਖਾ ਲੈਂਦਾ ਮੂਮਨ, ਮੈਂ ਤਾਂ ਜ਼ਿਆਦਾ ਉਹ ਚਿਕਨ ਅਤੇ ਰੋਟੀ ਇਹਨੂੰ ਵੀ ਕਰਦਾ, ਜੋ ਆ ਕੇ ਜਾਵੇ ਅਤੇ ਦੁੱਧ 'ਚ ਰੋਟੀ ਪਾ ਦਿੰਦਾ ਮੈਂ। ਵੈਸੇ ਨਖਰੇ ਨੁਖਰੇ ਤਾਂ ਨਹੀਂ ਕਰਦੇ ਜਿੱਦਾਂ? ਕੋਈ ਨਹੀਂ ਕਰਦੇ, ਬਾਕੀ ਕਲਾਈਮੇਟ ਜਰਮਨ ਜ਼ਬਰ ਜ਼ਿਆਦਾ ਨਹੀਂ, ਇਹ ਨਹੀਂ ਕਰਦਾ ਨਖਰੇ, ਕਲਾਈਮੇਟ ਨੂੰ ਬਹੁਤ ਅੱਛੇ ਤਰੀਕੇ ਨਾਲ ਆਪਣੇ ਕਰ ਲੈਂਦਾ, ਸਮਝ ਜਾਂਦਾ ਸਰਦੀ ਆ ਗਈ ਉਸ ਹਿਸਾਬ ਨਾਲ, ਗਰਮੀ ਅਤੇ ਉਸ ਹਿਸਾਬ ਨਾਲ। ਅਤੇ ਖੁਰਾਕ ਵੀ ਕੋਈ ਚੇਂਜ ਕਰਦੇ ਆ ਕਿ? ਹਾਂਜੀ, ਖੁਰਾਕ ਵੀ ਮੈਂ ਚੇਂਜ ਕਰ ਹੀ ਲੈਂਦਾ, ਕਦੀ ਵੀ ਤੁਹਾਨੂੰ ਦੱਸਿਆ ਚਿਕਨ ਰੋਟੀ ਦੁੱਧ ਰੋਟੀ ਬਸ। ਸਹੀ ਹੈ। ਅਤੇ ਸਰਦੀਆਂ ਦੇ ਵਿੱਚ ਇਹਨਾਂ ਨੂੰ ਠੰਡ ਕਿੰਨੀ ਕੁ ਲੱਗਦੀ? ਮੈਨੂੰ ਲੱਗਦਾ ਠੰਡ ਬੋਲੀਆਂ ਜ਼ਿਆਦਾ ਲੱਗਦੀ ਹੈ ਜੀ। ਅਤੇ ਉਹ ਰੋਜ਼ਾਨਾ ਹੋਣ ਲੱਗ ਪਈਆਂ ਸੀ, ਇਸ ਕਰਕੇ ਅਸੀਂ ਜ਼ਰਾ ਬ੍ਰੇਕ ਲਾ ਦਿੱਤੀ ਸੀ। ਅਤੇ ਗੱਲ ਕਰ ਰਹੇ ਸੀ ਆਪਾਂ ਡਾਬਰ ਮੈਨ ਦੀ, ਅਤੇ ਇਹਦੀ ਆਪਣਾ ਸਰਦੀ ਗਰਮੀ ਦੇ ਲਿਹਾਜ਼ ਦੇ ਨਾਲ ਜੀ। ਅਤੇ ਗਰਮੀ 'ਚ ਵੀ ਅਮੂਮਨ ਠੀਕ ਹੈ ਅਤੇ ਸਰਦੀ 'ਚ ਵੀ ਤਕਰੀਬਨ ਠੀਕ ਹੀ ਰਹਿੰਦਾ। ਮੈਂ ਕਿਹਾ ਸਰਦੀ ਨਾਲ ਜਿੱਦਾਂ ਬੋਲੀਆਂ ਲੱਗਦਾ, ਜਿੱਦਾਂ ਚੰਬੜ ਵਾਲ ਇਹਨਾਂ ਹੁੰਦੇ ਨਾ ਜ਼ਿਆਦਾ ਲੱਗਦੀ ਹੈ। ਹਾਂਜੀ, ਉਹ ਕੰਮ ਕਰ ਜਾਂਦਾ, ਘੁੰਗੜ ਤੋਂ ਬੈਠਾ ਰਹਿੰਦਾ, ਘੁੰਗੜ ਤੋਂ ਬੈਠਾ ਰਹਿੰਦਾ ਨਾ। ਹਾਂਜੀ, ਆ ਜਰਮਨ ਸ਼ੈਫਰਡ ਵਿਲਾ ਇਹਨਾਂ ਦੇ ਨਾਲ ਕਿੰਨੇ ਰਾਜ਼ੀ ਹੁੰਦੇ? ਹਾਂਜੀ, ਇਹ ਬਿਲਕੁਲ ਇਹਨਾਂ ਦੀ ਆਹੀ 3-4 ਮਹੀਨੇ ਖੁਸ਼ੀ। ਹਾਂ, ਇਹਨਾਂ ਦੀ ਜਾਸ਼ੀ ਦੇ ਹੈ ਵੀ 3-4 ਮਹੀਨੇ, ਹਾਲਾਂ ਵੀ ਵਿਲਾ ਜ਼ੁਬਾਨ ਕੱਢੀ ਰੱਖਦੇ ਆ। ਹਾਂਜੀ, ਅਤੇ ਮਾਸ਼ਾਅੱਲਾ ਜੀ ਬੜਾ ਅੱਛਾ ਸ਼ੌਕ ਕਰ ਰਹੇ ਹੋ। ਅਤੇ ਐਸ ਐਮ ਕਿੰਨੇ? 2 ਜਨਵਰੀ ਨੇ ਕੋਲ ਇੱਕ ਮੇਲ ਫੀਮੇਲ, ਇੱਕ ਜਰਮਨ ਸ਼ੈਫਰਡ ਮੇਲ ਵੀ 8 ਮਹੀਨੇ ਦਾ ਮੇਰੇ ਕੋਲ। ਅੱਛਾ ਅੱਛਾ, ਉਹ ਤੁਹਾਨੂੰ ਮੈਂ ਦੱਸਿਆ ਮੈਂ ਭੇਜਿਆ ਹੋਇਆ ਕਿਉਂਕਿ ਇੱਥੇ ਮੇਰੇ ਕੋਲ ਹੁਣ 2 ਹੈ। ਅੱਛਾ ਅੱਛਾ, ਇਹ ਮੇਲ ਜਰਮਨ ਸ਼ੈਫਰਡ ਦੇ ਲੜਦੇ ਨੇ? ਹਾਂਜੀ, ਲੜਦੇ ਆ। ਲੜਦੇ ਜੀ ਬਿਲਕੁਲ, ਕਿਹਨੇ ਡਾਬਰ ਮੈਨ ਗੁੱਸੇ ਵਾਲਾ ਵੀ ਹੁੰਦਾ, ਲੜਦਾ ਵੀ ਹੈਗਾ ਜੀ ਜ਼ਬਰਦਸਤ। ਪਰ ਅੱਛੀ ਚੀਜ਼ ਹੈਗੀ, ਅੱਲਾ ਖੈਰ ਕਰੇ ਇਨਸ਼ਾਅੱਲਾ ਤਾਲਾ, ਦੁਆ ਕੇ ਅੱਗੇ ਜਾ ਕੇ ਸਾਡਾ ਜ਼ਰਾ ਸਿਸਟਮ ਠੀਕ ਜਿਹਾ ਰਹੇ ਅਤੇ ਅਸੀਂ ਵੀ ਇਨਸ਼ਾਅੱਲਾ ਤਾਲਾ ਕੋਈ ਡਾਬਰ ਮੈਨ ਦਾ ਸ਼ੌਕ ਕਰਾਂਗੇ, ਨਾਲੇ ਕੋਈ ਦੋਸਤਾਂ ਵੀਰਾਂ ਨੂੰ ਵੀ ਕਰਾਵਾਂਗੇ ਕਿ ਅੱਛੀ ਨਸਲ ਹੈਗੀ ਹੈ ਯਾਰ ਇੰਪੋਰਟਡ ਦੇ ਵਿੱਚ ਨਾ। ਅਤੇ ਬਾਕੀ ਤਾਂ ਤੁਹਾਨੂੰ ਪਤਾ ਹੈ ਲੱਗਦਾ ਤਾਂ ਇੱਦਾਂ ਹੀ ਜਿਵੇਂ ਬੁਲੀ ਗੋਲਡ ਟਰਗੇ ਹੁੰਦੇ, ਉਹੀ ਚੀਜ਼ ਦੀ ਹੈ ਨਾ ਜਿਸਮ ਦੇ ਵਾਲ ਨਾਲ ਗੱਲ। ਆਮ ਆਵਾਮ ਤੇ ਸਲਾਂਡ ਮੈਨੂੰ ਡਾਗੀ ਸਮਝਦੀ ਹੈ, ਲੋਕਾਂ ਨੂੰ ਕੀ ਪਤਾ। ਅਸਲ ਇਹ ਗੱਲ ਇਹ ਕਿ ਬੇਸਿਕਲੀ ਮੈਂ ਦੱਸਦਾ ਜਾਵਾਂ, ਡਾਬਰ ਮੈਨ ਜਿਹੜੀ ਬਰੀਡ ਆ ਇਹਦੇ ਕੰਨ ਨੀਚੇ ਹੀ ਹੁੰਦੇ ਆ, ਠੀਕ ਆ? ਇਹਦੇ ਕੰਨ ਜਿਸ ਤਰ੍ਹਾਂ ਪੁਆਇੰਟਰਾਂ ਦੇ ਲੈਬ ਦੇ ਨੀਚੇ ਹੁੰਦੇ, ਇਹਦੇ ਕੰਨ ਨੀਚੇ ਹੁੰਦੇ। ਜਿਹੜੇ ਕੰਨ ਤੁਸੀਂ ਖੜ੍ਹੇ ਵਾਲੇ ਦੇਖਦੇ ਨਾ, ਕਈ ਬੰਦੇ ਕਹਿੰਦੇ ਇਹਦੇ ਕੰਨ ਨਹੀਂ ਖੜ੍ਹੇ, ਇਹ ਪਿਓਰ ਡਾਬਰ ਮੈਨ ਨਹੀਂ ਹੈਗਾ। ਅਤੇ ਉਹ ਕੰਨਾਂ ਦੀ ਕਰੋਪਿੰਗ ਹੋਈ ਹੁੰਦੀ ਆ, ਉਹਦੇ ਕੰਨ ਸਾਈਡਾਂ ਤੋਂ ਕੱਟ ਕੇ ਉਹਨੂੰ ਬਕਾਇਦਾ ਸਟਿੱਕਾਂ ਲਾ ਕੇ ਉਹਨੂੰ ਖੜ੍ਹਾ ਕੀਤਾ ਜਾਂਦਾ, ਕੇਅਰ ਕਰਨੀ ਪੈਂਦੀ। ਹਾਂਜੀ, ਉਹ ਅਜ਼ੀਮ ਭਾਈ ਨੇ ਆਪਣੀ ਬੜੀ ਅੱਛੀ, ਉਹਨਾਂ ਦੇ ਕੋਲ ਇੱਕ ਪੈਡੀਗਰੀ ਫੀਮੇਲ ਹੈਗੀ ਆ, ਠੀਕ ਆ? ਤੁਹਾਨੂੰ ਚੈੱਕ ਕਰਾਵਾਂਗੇ ਤਕਰੀਬਨ 6-7 ਮਹੀਨੇ ਦੀ ਹੋ ਗਈ। ਅਜ਼ੀਮ ਭਾਈ ਬੜੇ ਆਪਣੇ ਮੁਹੱਬਤ ਵਾਲੇ ਵੀਰ ਨੇ, ਬੜੀ ਵੀਡੀਓ ਸ਼ੀਡੀਓ ਵੇਖਦੇ ਰਹਿੰਦੇ ਆ, ਅਤੇ ਉਹ ਸਾਡੀ ਸਰਵਿਸ ਕਰਕੇ ਹੋ ਰਹੀ ਹੈ। ਅਜ਼ੀਮ ਭਾਈ ਕਹਿੰਦੇ ਅਗਰ ਸਲਾਨ ਭਾਈ ਇੱਕ ਦਫ਼ਾ ਟੇਪਿੰਗ ਖਤਮ ਹੋ ਜਾਏ, ਇਹਨਾਂ ਦੇ ਅਦਰ ਕੰਨ ਹੈ ਯੈਸ ਹੋ ਜਾਣ, ਅਤੇ ਫਿਰ ਇਨਸ਼ਾਅੱਲਾ ਤਾਲਾ ਤੁਹਾਨੂੰ ਬੁਲਾਵਾਂਗੇ ਅਤੇ ਵਿਜ਼ਿਟ ਕਰਾਵਾਂਗੇ, ਅਤੇ ਡਾਬਰ ਮੈਨ ਬਰੀਡ ਦੇ ਮੁਤਲਕ ਵੀ ਦੋਸਤਾਂ ਨੂੰ ਸ਼ੌਕ ਲਵਾਂਗੇ। ਬੜੀ ਅੱਛੀ ਬਰੀਡ ਆ ਔਰ ਉਹਨਾਂ ਦਾ ਸ਼ੌਕ ਵੀ ਬੜਾ ਅੱਛਾ, ਅਤੇ ਮਾਸ਼ਾਅੱਲਾ ਮੇਲ ਦੀ ਹਾਈਟ ਸ਼ਾਈਟ ਵੀ ਇਹਦੀ ਵੀ ਬੜੀ ਪਿਆਰੀ ਹਾਈਟ ਹੈਗੀ ਆ। ਬਾਰਾ ਇਹਦੇ ਹੁਣ ਕੰਨ ਕੱਟੇ ਹੁੰਦੇ ਤੁਹਾਨੂੰ ਇਹੀ ਸ਼ਾਹਰੁਖ ਖਾਨ ਲੱਗਣਾ ਸੀਗਾ, ਵੱਖਰੀ ਗੱਲ ਆ, ਇਹਦੇ ਹੁਣ ਕੰਨ ਨਹੀਂ ਕੱਟੇ, ਠੀਕ ਆ? ਅਤੇ ਤੁਹਾਨੂੰ ਇਹ ਪਾਕਿਸਤਾਨੀ ਐਕਟਰ ਲੱਗ ਰਿਹਾ ਹੋਣਾ ਜਿਹੜਾ ਗੋਲੀਆਂ ਖਾ ਕੋਈ ਨਹੀਂ ਦੇਖਦਾ। ਹਾਂਜੀ, ਲੱਗਦਾ ਸਾਰੇ ਮਾਰ ਕੇ ਮਰ ਜਾਵਾਂਗਾ। ਹੈਂ, ਉਹਨੂੰ 400 ਗੋਲੀ ਲੱਗ ਜਾਂਦੀ, ਉਹਨੂੰ ਕੁਛ ਨਹੀਂ ਹੁੰਦਾ, ਅਤੇ ਅਗਲੇ ਨੂੰ ਆਪਣਾ ਇੱਕ ਗੋਲੀ ਵੱਜਦਾ ਅਤੇ ਉਹ ਲੰਮੇ ਪਈ ਜਾਂਦੇ ਹੁੰਦੇ। ਅਤੇ ਬਾਕੀ ਹੁਣ ਵੀਡੀਓ 'ਚ ਤੁਹਾਨੂੰ ਅੱਗੇ ਬੱਚੇ ਚੈੱਕ ਕਰਾਉਂਦੇ ਹਾਂ, ਠੀਕ ਆ? ਉਹਨਾਂ ਦੇ ਮੁਤਲਕ ਗੱਲ ਕਰਦੇ ਹਾਂ, ਅਤੇ ਫਿਰ ਤੁਹਾਨੂੰ ਵੀਡੀਓ ਦੇ ਐਂਡ ਦੇ ਵਿੱਚ ਭਾਈ ਨਾ ਆਪਣਾ ਡਿਟੇਲ ਅਮਰ ਭਾਈ ਦੱਸਣਗੇ ਜਨਾਬ, ਅਤੇ ਇਨਸ਼ਾਅੱਲਾ ਤਾਲਾ ਤੁਹਾਨੂੰ ਫਿਰ ਜੋ ਵੀ ਇਹਨਾਂ ਦਾ ਜ਼ਿਹਨ ਹੋਇਆ ਉਹ ਵੀ ਤੁਹਾਨੂੰ ਪੁੱਛ ਕੇ ਦੱਸਦੇ ਹਾਂ ਅੱਜ ਕਿ ਇਹਨਾਂ ਦਾ ਕੀ ਜ਼ਿਹਨ ਆ, ਠੀਕ ਆ? ਅਤੇ ਮੈਂ ਤੈਨੂੰ ਕਿਹਾ ਚਲੋ ਜਿਹੜਾ ਕਿਸੇ ਦੋਸਤ ਵੀਰ ਨੂੰ ਦਿਓ ਸ਼ੌਕੀਨ ਨੂੰ, ਚਲੋ ਕਿਸੇ ਦਾ ਅੱਛਾ ਸ਼ੌਕ ਪੂਰਾ ਹੋ ਜਾਵੇ, ਸਾਨੂੰ ਇਹਦੇ ਵਿੱਚ ਵੀ ਖੁਸ਼ੀ ਆ। ਅਤੇ ਚਲੋ ਸਾਡੇ ਸੀ ਇਹਨਾਂ ਦੇ ਕੋਲ ਆਏ ਹਾਂ, ਬੜੀ ਚਾਹਤ ਪਿਆਰ ਮੁਹੱਬਤ ਇਹਨਾਂ ਨੇ ਵੀ ਕੀਤੀ ਆ ਜਨਾਬ, ਅਤੇ ਚਲੋ ਇਹਨਾਂ ਦੇ ਬੱਚੇ ਵੇਲਾ ਖੈਰ ਕਰੇ ਸੇਲ ਹੋ ਜਾਣ, ਅਤੇ ਬਾਕੀ ਫੀਮੇਲ ਦੇ ਮਤਲਬ ਵੀ ਪੁੱਛ ਕੇ ਦੱਸਦੇ ਹਾਂ। ਤੁਸੀਂ ਪਹਿਲੇ ਬੱਚੇ ਚੈੱਕ ਕਰੋ ਅਤੇ ਉਹਨਾਂ ਦੀ ਮਾਂ ਵੇਖੋ ਜੀ। ਦੋਸਤੋ ਅਤੇ ਇਹ ਚੈੱਕ ਕਰੋ ਜੀ, ਠੀਕ ਹੈ? ਇਹ ਬੱਚੇ ਨੇ ਅਤੇ ਇਹ ਜਰਮਨ ਸ਼ੈਫਰਡ ਫੀਮੇਲ ਇਹਨਾਂ ਦੀ ਮਾਂ ਵਾ। ਨੋਰਮਲ ਪੋਜੀਸ਼ਨ 'ਚ ਖੜ੍ਹੀ ਤੁਹਾਡੇ ਸਾਹਮਣੇ, ਬੈਂਡ ਸ਼ੈਨ ਟੋਪ ਲਾਈਨ ਤੁਹਾਡੇ ਸਾਹਮਣੇ ਆ ਜਨਾਬ, ਪਿਓਰ ਸਟੋਕ ਕੋਟ ਦੇ ਵਿੱਚ ਆ, ਠੀਕ ਹੈ? ਅੱਜ ਕਿੰਨੀ ਡੇਟ ਆ ਭਲਾ? ਹਾਂਜੀ, 17 ਜਨਵਰੀ ਦੀ ਫਰੈਸ਼ ਵੀਡੀਓ ਆ ਜੀ। ਇਹ ਤੁਹਾਨੂੰ ਚੱਕ ਕੇ ਦਿਖਾਉਂਦੇ ਹਾਂ, ਬਲੈਕ ਐਂਡ ਟੈਨ ਜਿਹੜੀ ਹੈਗੀ ਆ ਇਹ ਫੀਮੇਲ ਆ, ਅਤੇ ਜਿਹੜਾ ਗ੍ਰੇ ਕਲਰ ਦੇ ਵਿੱਚ ਆ, ਬੜਾ ਯੂਨੀਕ ਕਲਰ ਨਿਕਲਿਆ ਜਨਾਬ। ਤੁਹਾਨੂੰ ਇਹਨਾਂ ਦਾ ਸਟੱਡ ਦੀ ਫੋਟੋ ਵੀ ਦਿਖਾਉਂਦੇ ਹਾਂ ਵੀਡੀਓ ਅੱਗੇ, ਅਤੇ ਭਾਈ ਨਾਲ ਵੀ ਮਿਲਵਾਉਂਦੇ ਹਾਂ ਕਿ ਜਨਾਬ ਜਿਨ੍ਹਾਂ ਨੇ ਕ੍ਰੋਸ ਕਰਵਾਇਆ ਔਰ ਕਿੰਨੇ ਬੱਚੇ ਪੈਦਾ ਹੋਏ ਸੀਗੇ, ਤੁਹਾਨੂੰ ਇਹ ਵੀ ਦੱਸਦੇ ਹਾਂ, ਠੀਕ ਹੈ? ਟੇਲ ਸ਼ੇਲ ਫੀਮੇਲ ਚੈੱਕ ਕਰ ਲਓ ਜਨਾਬ, ਹਰ ਚੀਜ਼ ਮਾਸ਼ਾਅੱਲਾ ਤੁਹਾਡੇ ਸਾਹਮਣੇ ਆ, ਅਤੇ ਜ਼ਰਾ ਖੋਲ੍ਹ ਕੇ ਚੈੱਕ ਕਰਾਈਓ ਫੀਮੇਲ ਨੂੰ। ਅਤੇ ਇਹ ਜੀ ਤੁਹਾਨੂੰ ਫੀਮੇਲ ਛੱਡ ਕੇ ਵੀ ਚੈੱਕ ਕਰਾ ਰਹੇ ਹਾਂ, ਅਤੇ ਨਾਲ ਆ ਜੀ ਉਹਦੇ ਬੱਚੇ, ਇਹ ਫੀਮੇਲ ਆ, ਠੀਕ ਹੈ? ਆ ਬਲੈਕ ਜਿਹੜੀ ਆ, ਅਤੇ ਉਹ ਗ੍ਰੇ ਮੇਲ ਆ, ਠੀਕ ਹੈ? ਇਹ ਗ੍ਰੇ ਮੇਲ ਆ, 1 ਮਹੀਨੇ ਦੇ ਬੱਚੇ ਹੋ ਗਏ ਜੀ, ਠੀਕ ਹੈ? ਇਹ ਮਾਂ ਦੇ ਨਾਲ ਦੁੱਧ ਪੀ ਰਹੇ ਆ, ਅਤੇ ਬਾਕੀ ਤੁਹਾਨੂੰ ਭਾਈ ਨਾਲ ਵੀ ਮਿਲਵਾਉਂਦੇ ਹਾਂ ਜਨਾਬ, ਜਿਨ੍ਹਾਂ ਨੇ ਸ਼ੌਕ
जिस तरह के दोस्तों ने वीडियो के अपना चैक की फीमेल ठीक है, उनके बच्चे भी नाल मेल फीमेल जड़े आ, तो कोशिश करांगे कि आप लिया के भी ना दिखा दीए, इधर लिया उधर लिया के भी दिखा दीए मेल कड़ा तो फीमेल कड़ी है बच्चे ले। तो महीने महीने दे हो गए तो की हुण सोचा जी इन्हां दा देण दा की करना जी फिर यार सलान भी तुसी करना सी जी थानू थानू ब्रांड दा मकसद ही है कि सारा कुछ एक एक फड़ाई जरा ए ऐ जी फीमेल आ ठीक है माशाल्लाह। तो दोनों ही बच्चे सैल्फ फीड दे मां ने दुद्ध बथेरा होना मां ने पिला रहे हाँ जी मां दे पी रहे सैल्फ फीड ते भी तकरीबन आ गए ने वो तो अखां को खोलियां नसदे भाई दे बच्चे माशाल्लाह। ऐ जी ब्लैक एंड ब्राउन जी है फीमेल हैगी है और दूसरा जिहड़ा मेल क्रॉस कराया सीगा तुहानू वीडियो च वो भी दिखा दिता ठीक है। तो भाई ने तुसी कराया सीगा कि शाहजहान गया सीगा बड़े दोवें गए दोवें बिल्कुल ठीक है। तो किन्नी क्रॉसिंग कराई थी दो क्रॉसिंग से मेल भी इन्होंने अपनी चॉइस का क्रॉस कराया सीगा ठीक है। और विचों फीमेल ने अपना मेल का जिहड़ा कलर हैगा प्योर बगैड़ा वाला कलर आ लगता भी भेड़िए का बच्चा ही है। तो पता नहीं हूँ कितों ब्लड लाइन के कितने कलर हो सकता या मेल दे हो सकता जी। अच्छा तो पिछली दफा फीमेल ने बच्चे दिते जी उन्होंने भी कोई ग्रे बच्चा दिता नहीं, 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 फर्स्ट टाइम आया ना फिर समझो इन्हें वो मेल जो बाप है ना इन्होंने बाप के ब्लड में कितना कितने होना वा ग्रे कलर ठीक है। हाँ सिल्वर शेफर्ड भी होंगे ने लियाओ जी दिखाओ तो यह जो ग्रे है जी ए मेल आ ठीक है। अच्छा फीमेल भारी है मेल नालों ना जी ए मेल आ जी ठीक है ऐ तो ऐ भी दोस्तों वीरो तुसी पंजाबी शौक दी स्क्रीन ते वेख रहे हो ठीक है। तो कोई जायज़ मुनासिब इंशाल्लाह तला दे देंगे बच्चे जिहड़ा भी दो जर्मन शेफर्ड का शौकीन हो स्टॉक कोट दे विच ही बनने ने जिस तरह एक आम इन्हां दी माँ तुसी वेखी जर्मन शेफर्ड ये सेम वही चीज़ ही बननी है। और एनवायरमेंट दे लिहाज नाल उम्मीद है कि भी गर्मी सर्दी बर्दाश्त करनगे और सोहणे बच्चे तैयार होणगे। ऐ बड़ा यूनीक कलर सिल्वर शेफर्ड निकलिया जे ठीक है। तो बोन स्ट्रक्चर भी वगैरह हर चीज़ सेम हैगी है सिर्फ कलर का फर्क है देख सकते हैं। तो रंग का फर्क होना कोई नहीं होंगे है जोड़ा कोई दोस्त नवा होएगा वो डाउट करता है बहरहाल तुम गूगल सर्च करके सिल्वर शेफर्ड भी देख सकते हो ठीक है तुम्हें पता चल जाएगा। और फिर तुम दसदा जावा जोड़े ब्लैक होंगे ने बच्चे ब्लैक भी बाद इन चो निकलते हैं किसी के ब्लड के हो ब्लैक ब्लैक भी इन चो निकलते हैं फिर ब्लैक के अगों बच्चे हो भी ब्लैक ब्राउन निकल आते हैं। ये होंगी ब्लड लाइन की गल जहाँ जितों खून चलता आए उ चीज़ा होंदिया या फिर दूसरी गल ये कि तुम वेख्या होना लोंग कोट जो देख रहे हैं पाकिस्तानी आवाम बड़ी छदाई है लोंग कोट भी इन्होंने बच्चों निकले हुए हैं ठीक है। यानी स्टॉक कोट ही बाप होएगा स्टॉक कोट ही माँ होएगी बच्चे लोंग कोट होंगे। पिछले साल मैं अमर भाई गुजरांवाले तो एक लैके आया सी फीमेल नाल दो बच्चे सीगे अपने नूर बट ने इधर जनाब नगर रब्बे दे रहने वाले उन्होंने लैके दी सी जनाब तो उन्होंने असी दो फीमेल असी लैके आए सी तो दो मेल उन्होंने रखे थे एक मेल उन्हें स्टार्ट का दे दिता एक मेल लड़के ने आप रखा सी जड़ा ने आप रखा सी उन्हें पापा ने किसी दोस्त दे दिता तो वह मेल प्योर लोंग कोट निकलिया फुल जत हर चीज़ हालांकि उनकी माँ भी स्टॉक कोट ठीक है उनका बाप भी स्टॉक कोट सगा इंपोर्टेंट सगा गुजराने के ही खड़ा से जितों ने क्रॉस कराई थी लड़का किले दीदार सिंह का जी सलमान जिनको असं लैके आए थे तो वह लोंगकोट ने लोंगकोट भी इन्हों निकलते हैं इतने फैसलाबाद उमर खान को कुत्ती नहीं सी बैला ठीक है। वो माँ भी स्टॉक कोट से बाप भी स्टॉक कोट से उदों लोंग कोट कतूरी कुत्ती सी उन्हें कोल जो तो पाकिस्तान के लोंग कोट सवर बड़े घट से जी जी और बड़े अच्छे चैंपियन हुई है ठीक है। फीमेल ऑल पाकिस्तान की चैंपियन हुई है फिर अगों के बच्चे बड़े अच्छे निकले ने ठीक है। फिर कल उन्हें जो बच्चे अगे होंगे नहीं लोंग कोट निकले से उनके बच्चे भी स्टॉक कोट ही निकले बच्चा भी एक लोंग कोट है होया बच्चा ने लोंग लोंग कोट मैं दिता इतने शहर ਉਹ ਲੋਂਗਕੋਟ ਤੇ ਇੰਨੀ ਨਹੀਂ ਪਸ਼ਮ ਹੈ ਬਾਕੀ ਤਾਂ ਨਹੀਂ ਹੈ ਐਡੀ ਉਹ ਇਕੱਲੇ ਹੀ ਤੇ ਇੰਨੀ ਨੇ ਹਾਂ ਉਹ ਇਹਨਾਂ ਚ ਹਾਂ ਉਹ ਇਹਨਾਂ ਚੋਂ ਨਿਕਲਦੇ ਨੇ ਗੋਰੇ ਤਾਂ ਕਹਿੰਦੇ ਆ ਕਿ ਇਹਨਾਂ ਦੇ ਹਾਰਮੋਨਸ ਕੋ ਪ੍ਰੋਬਲਮ ਹੁੰਦੀ ਹੈ ਤੇ ਲੋਂਗਕੋਟ ਨਿਕਲ ਆਉਂਦੇ ਆ ਮਗਰ ਸਾਡੇ ਪਾਕਿਸਤਾਨੀ ਬੜੇ ਪਸੰਦ ਕਰਦੇ ਆ ਤੇ ਇਹ ਜੀ ਠੀਕ ਹੈ ਮੇਲ ਤੇ ਫੀਮੇਲ ਸਹੀ ਹੈ ਲੋਂਗਕੋਟ ਰੱਖੋ ਸ਼ੌਕ ਕਰੋ ਅਸੀਂ ਇਹ ਨਹੀਂ ਕਹਿੰਦੇ ਕਿ ਨਾ ਕਰੋ ਬਹਰਹਾਲ ਇਹ ਹੈ ਕਿ ਫਿਰ ਜਦੋਂ ਉਹਦੇ ਮੁਤਲਕ ਸਹੂਲਤਾਂ ਹੋਣ ਨਾ ਸ਼ੌਕ ਕਰਨ ਦਾ ਮਜ਼ਾ ਹੀ ਫੇਰ ਆਉਂਦਾ ਵਾ ਕਿ ਤੁਸੀਂ ਜਦੋਂ ਉਸ ਤੱਕ ਪਹੁੰਚੋ ਕਿਉਂ ਅਮਰ ਭਾਈ ਜੀ ਬਿਲਕੁਲ ਇਸ ਤਰ੍ਹਾਂ ਠੀਕ ਹੈ ਹੁਣ ਜਿਹਨਾਂ ਲਾਜ਼ਮੀ ਹਾਂਜੀ और जिन्हें लोगों ने दो दो लाख के ढाई ढाई लाख के बच्चे वेचते हैं जर्मन शेफर्ड के तुम ये वेखो उन्होंने अगलिया ने डेढ़ टन दो दो टन उन्होंने सिर से एसी भी लाए हुए हैं बिल्कुल ठीक है। गर्मियों के भी उन्होंने टेंपरेचर 10-15 तो उत्ते 20 सेंटीग्रेड तो उत्ते नहीं जाता है तो साढ़े इतने गर्मी पैंती है 47-48 डिग्री 50 हथ ला जाती है इस तरह बिल्कुल हाँ तो बंदा अपना मरण वाला आया होता तो कुत्ते तो फिर इंसान ज़्यादा बड़ी ज़्यादा ज़्यादा गर्मी लगती है। तो उम्मीद करांगे कि दोस्तों वीरों नूं अज्ज दी वीडियो अच्छी लगी होएगी। डाबर मैन का शौक इतना नवा नवा अल्लाह खैर करे कोई फीमेल भी ना रखोगे इहदी कि नहीं बच्चे बुच्चे लाओगे हाँ जी फीमेल भी इंशाल्लाह सलाम भी करांगे पेयर करांगे कंप्लीट तो मकान बन लवे अल्लाह खैर करेगा
ਮਜ਼ਾ ਹੀ ਆਉਂਦਾ ਜੋੜਾ ਜੋੜਾ ਰੱਖਣ ਦਾ, ਟੈਨਸ਼ਨ ਨਹੀਂ ਹੁੰਦੀ ਬੱਚਿਆਂ ਦੀ ਵੀ, ਆਪੇ ਕਰਾਸ ਕਰਨ ਦਾ ਸਾਰਾ ਕੁਛ ਹੋਵੇ ਤਾਂ ਆਪੇ ਬੱਚੇ ਦੇਣ। ਹਾਂਜੀ, ਅਤੇ ਉਮੀਦ ਆ ਕਿ ਦੋਸਤਾਂ ਨੂੰ ਵੀਡੀਓ ਅੱਛੀ ਲੱਗੀ ਹੋਵੇਗੀ। ਠੀਕ ਹੈ, ਅਤੇ ਅਮਰ ਭਾਈ ਨੇ ਕਿਹਾ ਸਲਾਮ ਭਾਈ ਤੁਸੀਂ ਕਰਨੀ ਹੈ, ਨੰਬਰ ਸਕਰੀਨ 'ਤੇ ਚੱਲ ਰਿਹਾ ਜੇ ਸਾਡੇ ਨਾਲ ਕੋਂਟੈਕਟ ਕਰ ਸਕਦੇ ਹੋ ਤੁਸੀਂ। ਠੀਕ ਹੈ, ਅਤੇ ਜੇ ਕੋਈ ਆ ਕੇ ਚੈੱਕ ਕਰਨਾ ਚਾਹੇ ਤਾਂ ਨਾਮ ਫੈਸਲਾਬਾਦ, ਠੀਕ ਹੈ, ਸਰਦਾਰ ਏਅਰਪੋਰਟ ਦੇ ਕਰੀਬ ਮੇਰੀ ਰਿਹਾਇਸ਼ ਹੈਗੀ, ਉੱਥੇ ਵੀ ਆ ਕੇ ਦੇਖ ਸਕਦੇ ਹੋ। ਅਤੇ ਜੇ ਕੋਈ ਦੋਸਤ ਵੀ ਜਾਵੇ ਕਿ ਨੀਅਰ ਸਲਾਮ ਭਾਈ ਅਸੀਂ ਕਾਰਗੋ ਲੈਣੇ ਆ, ਸਾਨੂੰ ਉੱਥੇ ਭਜਵਾਉਣੇ ਆ, ਅਤੇ ਜਨਾਬ ਵਾਲੀ ਆਲ ਓਵਰ ਪਾਕਿਸਤਾਨ ਇਨਸ਼ਾ ਅੱਲਾਹ ਸਾਨੂੰ ਕਾਰਗੋ ਵੀ ਹੋ ਜਾਏਗਾ। ਉਮੀਦ ਆ ਇਹਦੀ ਵੀਡੀਓ ਅੱਛੀ ਲੱਗੀ ਹੋਵੇ, ਜਿਹੜੇ ਦੋਸਤ ਚੈਨਲ 'ਤੇ ਨਵੇਂ ਨੇ ਸਬਸਕ੍ਰਾਈਬ ਕਰ ਦੇਣ, ਲਾਈਕ ਕਰ ਦੇਣ, ਸ਼ੇਅਰ ਕਰ ਦੇਣ, ਕਮੈਂਟ ਕਰ ਦੇਣ। ਠੀਕ ਹੈ, ਅਤੇ ਦੇਖੋ ਅਮਰ ਭਾਈ ਸਾਨੂੰ ਇੰਨੀ ਦੇਰ ਦੇ ਫੋਲੋ ਕਰਦੇ ਸੀ, ਅਸੀਂ ਅੱਜ ਇਹਨਾਂ ਦੇ ਕੋਲ ਪਹੁੰਚ ਗਏ ਹਾਂ, ਅਤੇ ਇਨਸ਼ਾਅੱਲਾ ਤਾਂ ਲੱਗਦੇ ਨੇ ਅਸੀਂ ਤੁਹਾਡੇ ਕੋਲ ਵੀ ਪਹੁੰਚਾਂਗੇ ਜੇ ਤੁਸੀਂ ਸਾਡੇ ਨਾਲ ਜੁੜੇ ਰਹੋਗੇ। ਠੀਕ ਹੈ, ਜਦੋਂ ਦੇ ਆਪਣੇ ਵੀਰ ਨੂੰ ਮਿਲੇਗੇ ਨਵੇਂ ਵੀਡੀਓ ਨਾਲ, ਫਿਰ ਅੱਲਾ ਹਾਫਿਜ਼।